हेलो अस्सलाम वालेकुम सत श्री अकाल नमस्कार जी आयनु पखेर आगे लेके फहालू का हबीबी माय फ्रेंड्स छा हाला जिथे पैर उथी खैर। मैं हूँ आपका होस्ट आपका दोस्त अली असलम, आप देख रहे हैं फ्रेम इन टीवी। सजनों ते मित्रों अज तुसी सोचदे होगे कि असी केड़े कल्चर च बैठे हैं, पिछे कुकड़ भी बांगा दे रहे ने, मझां भी ने, संडे भी ने, कट्टे भी ने, बकरियां भी ने, ते असी वेड़े च मंजियां डाह के बैठे हुए क्योंकि साडे पंजाब दा कल्चर है। ते साडे पंजाब दे विच बेशुमार शायर जिहड़े ने उह पैदा होए ने, उन्होंने बड़ी खूबसूरत शायरी की है। पाकिस्तान दे विच मुख्तलिफ जबाना बोलियां जांदियां ने, ते पंजाब दा ए कल्चर है कि पंजाब हर 20-25 किलोमीटर दे बाद जबान भी थोड़ी जी चेंज हो जाती है, ते टेस्ट जिहड़ा जबान दा वह भी थोड़ा चेंज हो जाता है। ते अज साडे नाल एक छोटे जे शायर मौजूद ने, ते इन्हां दे नाल दो हमनवा भी ने जिन्हां नूं अक्सर तुसी यूट्यूब ते वेखदे हो, फेसबुक ते वेखदे हो, साडे नाल तशरीफ रखदे ने जनाब नुमान सलीम साहब। अस्सलाम वालेकुम। वालेकुम अस्सलाम। ठीक हो राजी भाजी? हंस रहे ने जनाब, की कह सकते हैं, हंसना ना तो बंदा है क्योंकि कम एज ना छोटी उम्र च ही माशाल्लाह उत्ते नूं जा रहे ने। ते भाईन तुहाड़ा हाल कैसा है? ठीक है। फर्स्ट क्लास हो? जी। तुसी तिन्ने दोस्त हो? जी। भाई? भाई? जी। सके? सके। पक्की गल है? पक्की गल है। तुसी वड्डे हो या ए वड्डा है? ए वड्डा। ए वड्डा है? जी। ए सब तो छोटा है? जी। ते इहदा मतलब सब तो ज्यादा शरारती भी होएगा है ना? हाथ मार यार तू, ए गल हुई ना। अच्छा जी नुमान साहब, पहली गल तो है कि जनाब तुहाडा बड़ा शुक्रिया, मेहरबानी कि तुसी सानू टाइम दिता। जी। नुमान सलीम साहब तुहाडी उम्र कितनी है? जी 12 साल। 12 साल? हाँ जी। ते केड़ी क्लास च पढ़दे हो? 7th क्लास। 7th क्लास? हाँ जी। ते अजकल ते बच्चे ते अजीब अजीब गेमां खेडदे ने, ठीक है, अजीब अजीब उन्हां दे शौक ने, ते तुहानू है किस तरह शौक पे कि तुसी पंजाबी शायरी करो? सर पहले मैं थोड़ा ते थोड़े चैनल दा शुक्रिया अदा करदा, बहुत मेहरबानी, जेडे इस दौर च भी पंजाबी दी खिदमत करदे वदे न। ते ए शौक मैनू दरअसल जेडे साडे पंजाबी है, ए साडी अपनी जबान है, मादरी जबान है, बेशक। ते ए जबान मैनू मतलब कोई बहुत मिठी जी जबान है। ते इत्थे बड़े शायर न जिन्हां नू अक्सर मैं पढ़ता रहा, तो अक्सर जी अबू दे मेरे अबू नू बहुत शायरी का शौक है जी। ते ओदे जदों भी दोस्त बेली यार बेली आंदे आं तां अक्सर फोन ते शायरी दी गल्लां करदे आं, ते मैनू भी उत्थों बस शौक पै गया जी। अक्सर उन्हां दी कदी डायरी जां लई कदी बुक्स ना शायर याद करन लग पैंदा, ते जिहड़ा मैनू शेर पसंद आया ना जी ओह शेर मैं याद कर लैंदा। ते फिर जदों मैं बोलियां याद कीतियां ना जी पंजाबी वाले, ते फिर तां मैं उर्दू पूरी भुल गई, मतलब कि जिन्ना मजा बोली पंजाबी बोलियां च ना उन्ना मजा उर्दू च कोई नहीं, बेशक। इस तरह है। ते ए जिहड़ी तुहाडी शायरी है, ए तुसी अपने स्कूल च भी करदे हो? जी पहले जी उर्दू करदे आसे जी। अच्छा जी, हुन पंजाबी इत्थे करदे आ जी। ते कदी इस तरह होया कि तुहानू स्कूल दी किसी उस्तानी ने किया होवे कि सानू भी शेर सुनाओ? हां जी जी, बस टीचरों ने कहा है। ते ज्यादा उस्तानियां कहंदियां ने या उस्ताद कहंदे ने? उस्ताद कहंदे ने जी। उस्ताद कहंदे ने। दूसरी गल है, दसो कि जिहड़ा शायर हुंदा है जी, ਉਹਦਾ ਕੋਈ ਖਾਣ ਪੀਣ ਦਾ ਸਿਸਟਮ ਵੱਖਰਾ ਹੀ ਹੁੰਦਾ ਜਾਂ ਨਾਰਮਲ ਹੀ ਖਾਂਦਾ ਜਿਸ ਤਰ੍ਹਾਂ ਸਾਰੇ ਖਾਂਦੇ ਨੇ? ਜੇ ਤਾਂ ਨਾਰਮਲ ਹੀ ਹੁੰਦਾ ਜੀ। ਨਾਰਮਲ ਹੁੰਦਾ? ਹਾਂ ਜੀ। ਤੇ ਤੁਸੀਂ ਕੀ ਖਾਣੇ 'ਚ ਪਸੰਦ ਕਰਦੇ ਹੋ? ਅਸੀਂ ਜੀ, ਮੈਂ ਜੀ ਫਰੂਟਸ। ਅੱਛਾ। ਹਾਂ ਜੀ ਫਰੂਟ ਖਾਂਦੇ ਹੋ? ਹਾਂ ਜੀ। ਉਹ ਤੁਹਾਡੇ ਚਿਹਰੇ ਤੋਂ ਵੀ ਨਜ਼ਰ ਆ ਰਿਹਾ, ਤੁਹਾਡੀਆਂ ਗੱਲਾਂ ਰਤੀਆਂ ਲਾਲ ਹੋ ਗਈਆਂ ਨੇ ਹੈਂ। ਮੈਂ ਕਹਿੰਦਾ ਕਿ ਸਾਡੀ ਗੱਲਬਾਤ ਤਾਂ ਹੁੰਦੀ ਰਹੇਗੀ ਜੀ, ਤੇ ਜ਼ਰਾ ਸਾਡੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਕੋਈ ਸ਼ੇਰ ਸੁਣਾਓ, ਪ੍ਰਚਾਰ ਕਰੋ ਪੰਜਾਬੀ ਦਾ। ਹਾਂਜੀ ਜੀ, ਮੇਰੇ ਉਸਤਾਦ ਮੁਨੱਵਰ ਸ਼ਕੀਲ ਜੋ ਮੇਰੇ ਪਸੰਦੀਦਾ ਸ਼ਾਇਰ ਹਨ, ਉਹਨਾਂ ਦੀ ਇੱਕ ਬੋਲੀ ਅਤੇ ਗਜ਼ਲ ਦੇ ਕੁਝ ਸ਼ੇਰ ਪੇਸ਼ ਕਰਦਾ। ਅਸਾਂ ਸੂਰਜ ਨਾਲ ਵੰਜਾਈ ਨਿਰਾਤੇ ਤੈਨੂੰ ਘਰ ਰੱਖਿਆ। ਵਾਹ ਵਾਹ ਵਾਹ। ਅਤੇ ਉਹਨਾਂ ਦੀ ਗਜ਼ਲ ਦੇ ਵੀ ਕੁਝ ਸ਼ੇਰ ਵਿਖਿਆ ਹੈ ਕਿ ਤੰਗ ਜੋ ਘੇਰੇ ਕਰ ਲੈਂਦੇ ਨੇ ਆਪ ਹਨੇਰੇ ਕਰ ਲੈਂਦੇ ਨੇ, ਔਰ ਜਿਹੜਾ ਗੈਰ ਤੋਂ ਕੰਮ ਨਾ ਹੋਵੇ ਸੱਜਣ ਮੇਰੇ ਕਰ ਲੈਂਦੇ ਨੇ, ਔਰ ਪੱਬਾਂ ਬਾਹਰ ਖਲੋ ਕੇ ਲੁਕੀ ਕੱਦ ਉਚੇਰੇ ਕਰ ਲੈਂਦੇ ਨੇ, ਔਰ ਉਹਨਾਂ ਤੋਂ ਨਹੀਂ ਸੱਚੀ ਹੁੰਦੀ ਹੋਰ ਬਥੇਰੇ ਕਰ ਲੈਂਦੇ ਨੇ। ਵਾਹ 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 ਵਾਹ, ਕੀ ਕਹਨੇ। ਔਰ ਫਕੀਰ ਬਖਤ ਦੀ ਇੱਕ ਬੋਲੀ ਵਿਖਿਆ ਹੈ ਕਿ ਸਾਡੇ ਦਾਜ ਨਾ ਪੂਰੇ ਹੋਏ ਤੇ ਡੋਲੀਆਂ ਨੂੰ ਗੋਣ ਲੱਗ ਗਏ। ਵਾਹ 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 ਵਾਹ, ਕੀ ਬਾਤ ਹੈ, ਕੀ ਬਾਤ ਹੈ। ਅਰਸ਼ਾਦ ਸਿੰਧੂ ਦੀ ਵੀ ਇੱਕ ਬੋਲੀ ਵਿਖਿਆ ਹੈ ਕਿ ਇੰਜ ਬਦਲੇ ਦਿਲਾਂ ਦੇ ਜਾਨੀ ਮੌਸਮਾਂ ਨੇ ਕੰਨ ਫੜ ਲੈ। ਵਾਹ ਵਾਹ ਵਾਹ। ਰਾਏ ਮੁਹੰਮਦ ਖਾਨ ਨਾਸਰ ਦੀ ਵੀ ਇੱਕ ਬੋਲੀ ਸੁਣਿਆ ਹੈ ਕਿ ਚੱਲ ਤੋਰੀਏ ਦਾ ਸਾਗ ਲਿਆਈਏ ਨੀ ਕੋਠੇ ਉੱਤੇ ਕਾਂ ਬੋਲਿਆ। ਵਾਹ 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 ਵਾਹ, ਕੀ ਬਾਤ ਹੈ।
उस्ताद नसीर बलोच दी भी एक बोली विख्या है कि दी चढ़ी मजबूरियां दी डोली जनाजे अगे ढोल वगदा। वाह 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 क्या बात है। आरिफ शाह दी भी एक बोली सुनिया है ओने आवाज सहेलियां नु मारी मुल्लां दी नमाज टुट गई। क्या बात है जी, ओने आवाज सहेलियां नु मारी ते मुल्लां दी नमाज टुट गई। वाह क्या बात है। अहमद राही दी भी एक बोली विख्या है मेरा होर सवाल ना कोई वे हक मेरे दुख मांड ले। क्या बात है वाह वाह। अच्छा ए सारिया बोलियां जेडिया है ने ए तुसी कितने अरसे जबानी याद कीतियां ने जी? 2 महीने हो गए। 2 महीने? हां जी। ते जे तानू मौका मिले कि तुसी पंजाबी नु प्रेजेंट करो तानू पाकिस्तान च या पाकिस्तान तो बाहर जी बुलाया जाए जी ते की ख्याल है तानू करूं परमिशन लब जाएगी जी? इंशाल्लाह पक्की गल है जी, क्योंकि मेरे अबू भी जी माशाल्लाह बहुत बड़े शायर हैं जी। अच्छा इस तो जी पूरी भी ते तानू पता है कि पंजाब दा जेड़ा कल्चर है जी लोकी पंजाब दी जेड़ा पंजाबी जिन्ने भी अशआर लिखे गए ने ते पढ़े गए ने जी ते खास तौर ते बोलियां जी लोग इन्हां दी बड़ी गहराई तक जांदे ने जी जी ते तुसी जेड़ी बोलियां जिन्नियां भी बोलदे हो माशाल्लाह तुसी बड़ी गहराई नाल बोलदे हो जी। इस तरह ही है बेशक जी। ते तुसी इन्हां दी गहराई नूं समझदे भी हो या नहीं? जी समझदे। समझदे हो? हां जी। ते दूसरी गल मैनूं इह दस्सो कि जेड़ा तुहाडा पिंड है जी इहदे विच कोई शहरी दे मुकाबले हुंदे ने जी? गलबन हुंदे ने जी। गलबन हुंदे ने? तुसी अटेंड नहीं कीता? नहीं जी। ते की सोचिया वड्डे होके तुसी की बनना है? एमबीए पंजाबी करनी है ते इंशाल्लाह पंजाब दी खिदमत करनी है। ਐਵੇਂ ਪੰਜਾਬੀ ਕਰਨੀ? ਹਾਂਜੀ। ਕਿਆ ਬਾਤ ਹੈ ਜੀ, ਇਹ ਹੋਈ ਨਾ ਗੱਲ, ਲੋਕ ਹੀ ਕਹਿੰਦੇ ਅਸੀਂ ਮਾਸਟਰਸ ਕਰਨਾ ਐਮ ਫਿਲ ਵਨ ਆ ਗੋ ਐਬਰੋਡ ਫੋਰ ਅਮੈਰੀਕਾ ਐਂਡ ਵੀ ਡੂ ਸਮ ਜੋਬਸ ਦੇਅਰ ਇਨ ਯੂਕੇ ਯੂਐਸਏ ਆਸਟ੍ਰੇਲੀਆ। ਉਹ ਸ਼ਰਮ ਕਰੋ ਕੁਝ, ਇੱਧਰ ਵੇਖੋ ਤੁਸੀਂ ਕੀ ਕਰੋਗੇ ਵੱਡੇ ਹੋ ਕੇ? ਹੱਸਣਾ? ਲਓ ਜੀ ਇਹਨੇ ਦੱਸਣਾ ਜੀ, ਠੀਕ ਹੈ ਜੀ, ਇਹਨੇ ਵੱਡੇ ਹੋ ਕੇ ਹੱਸਣਾ ਜੀ। ਤੁਸੀਂ ਕੀ ਕਰੋਗੇ ਭਾਅ ਜੀ ਵੱਡੇ ਹੋ ਕੇ? ਤੁਸੀਂ ਖਮੋਸ਼ ਰਹਿਣਾ ਯਾਰ, ਇਹ ਤਾਂ ਕੋਈ ਗੱਲ ਨਹੀਂ ਯਾਰ, ਤੁਸੀਂ ਦੱਸੋ ਤਾਂ ਸਹੀ ਕੀ ਕਰਨਾ ਹੈ? ਪੰਜਾਬੀ ਸ਼ਹਿਰ ਬਣਨਾ ਹੈ। ਮੈਨੂੰ ਲੱਗਦਾ ਕਿ ਤੁਸੀਂ ਫ੍ਰੀ ਵਾਲਾ ਸ਼ਹਿਰ ਬਣਨਾ ਤੇ ਇਹਨੇ ਪੈਸੇ ਵਾਲਾ ਬਣ ਜਾਣਾ ਹੈ। ਇੰਜੀ ਹੈ ਨਾ ਨੁਮਾਨ ਸਾਹਿਬ ਜੀ? ਹੈ ਨੁਮਾਨ ਸਾਹਿਬ, ਤੁਸੀਂ ਕੀ ਖੇਡਦੇ ਹੋ? ਕ੍ਰਿਕਟ ਕੀ ਖੇਡਦੇ ਹੋ? ਮੈਂ ਜੀ ਕ੍ਰਿਕਟ ਖੇਡਦਾ। ਕ੍ਰਿਕਟ ਖੇਡਦੇ ਹੋ? ਹਾਂਜੀ। ਬੋਲਰ ਹੋ, ਬੈਟਸਮੈਨ ਹੋ, ਕੀਪਰ ਹੋ, ਕੀ ਹੋ? ਜੀ ਬੈਟਸਮੈਨ। ਬੈਟਸਮੈਨ? ਹਾਂਜੀ। ਹਰ ਬੰਦੇ ਦੀ ਖੁਆਇਸ਼ ਹੁੰਦੀ ਹੈ ਕਿ ਪਹਿਲੀ ਵਾਰੀ ਮੇਰੀ ਆਵੇ। ਮੇਰੀ ਆਵੇ? ਇੰਜੀ ਹੈ ਨਾ? ਹਾਂਜੀ ਜੀ। ਤੇ ਉਦੋਂ ਬੜਾ ਦੁੱਖ ਹੁੰਦਾ ਹੈ ਜਦੋਂ ਤੁਹਾਡੀ ਵਾਰੀ ਆਵੇ ਤੇ ਓਵਰ ਮੁੱਕ ਜਾਣ। ਹਾਂਜੀ ਹੁੰਦਾ ਹੈ। ਕੀ ਖਿਆਲ ਹੈ, ਇਹ ਅਗਲਾ ਮੈਚ ਹੀ ਮੁੱਕ ਜਾਏ? ਜੀ ਜੀ, ਫਿਰ ਤਾਂ ਫੀਲਡਿੰਗ ਹੀ ਨਹੀਂ ਕਰਨੀ ਹੁੰਦੀ, ਭੱਜ ਜਾਈਦਾ। ਤੁਹਾਡੇ ਜਿਹੜੇ ਵਾਲਦ ਸਾਹਿਬ ਨੇ, ਹਾਂਜੀ, ਸੱਚੀ ਗੱਲ ਕਰਨੀ ਹੈ ਜੀ, ਤੁਹਾਨੂੰ ਕਦੀ ਮਾਰਿਆ ਵੀ ਉਹਨਾਂ ਨੇ? ਜੀ ਬੜੀ ਵਾਰੀ। ਬੜੀ ਵਾਰੀ? ਉਹ ਪਿੱਛੇ ਪਹਿਲੇ ਹਾਂ ਦੀ ਆਵਾਜ਼ ਆਈ ਹੈ। ਤੁਹਾਨੂੰ ਕਿਉਂ ਮਾਰਿਆ ਸੀ ਜੀ? ਪੱਠੇ ਕਾਈ ਨਾਲ ਵੱਡੇ। ਪੱਠੇ ਕਾਈ ਨਾਲ ਵੱਡੇ? ਅਭੀ ਬਹੁਤ ਸੇ ਲੋਕਾਂ ਨੂੰ ਇਹ ਸਮਝ ਹੀ ਨਹੀਂ ਆਏਗੀ ਕਿ ਪੱਠੇ ਕਾਈ ਨਾਲ ਵੱਡੇ ਦਾ ਕਿਆ ਮਤਲਬ ਹੈ। ਇਟਸ ਮੀਨ ਕਿ ਫੂਡ ਫਾਰ ਦਾ ਐਨੀਮਲਸ ਇਨ ਇੰਗਲਿਸ਼ ਐਂਡ ਉਰਦੂ ਮੇ ਕਹਤੇ ਕਿ ਚਾਰਾ ਕਾਟਨਾ, ਔਰ ਪੰਜਾਬੀ ਮੇ ਕਹਤੇ ਜੀ ਪੱਠੇ ਕਾਈ ਨਾਲ ਵੱਡੇ। ਠੀਕ ਹੈ, ਤੋ ਇਹ ਪਤਾ ਹੋਣਾ ਜੀ, ਕਲਚਰ ਹੈ ਹਮਾਰਾ ਯਾਰ। ਅੱਛਾ ਜੀ, ਤੁਹਾਨੂੰ ਕਦੀ ਮਾਰ ਪਈ ਹੈ? ਹੈਂ? ਇਹ ਹੈ ਨਾ, ਇਹ ਪੰਜਾਬ ਹੈ, ਮਾਰ ਵੀ ਪਈ ਫਿਰ ਵੀ ਅਸੀਂ ਜਾ ਰਹੇ ਕਿ ਹਾਂਜੀ ਪਈ ਹੈ। ਕਿਉਂ ਪਈ ਸੀ ਜੀ ਮਾਰ ਤੁਹਾਨੂੰ? ਮੱਝ ਨੂੰ ਪਾਣੀ ਨਹੀਂ ਸੀ ਪਵਾਇਆ ਤੇ ਮਾਰ ਪਈ। ਵਾਹ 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 ਵਾਹ। ਤੇ ਆਹ ਪਾਣੀ ਪੀਂਦੇ ਹੋ? ਤੇ ਮੱਝ ਨੂੰ ਕਿਉਂ ਨਹੀਂ ਪਵਾਇਆ ਯਾਰ ਜੀ? ਤੂੰ ਹੱਸੀ ਜਾਂਦਾ ਯਾਰ, ਕੋਈ ਗੱਲ ਵੀ ਕਰ ਲੈ ਸਾਡੇ ਨਾਲ। ਅੱਛਾ, ਤੇ ਤੁਹਾਨੂੰ ਕਿਉਂ ਮਾਰ ਪਈ ਸੀ? ਮੈਨੂੰ? ਮੈਂ ਜੀ ਅੱਗੇ ਮੋਬਾਈਲ ਯੂਜ ਕਰਦਾ ਹਾਂ ਜੀ। ਇਸ ਅੱਛਾ ਮੋਬਾਈਲ ਯੂਜ ਕਰਦੇ? ਹਾਂ ਯਸ। ਤੇ ਇਸ ਵਿੱਚ ਤੂੰ ਤੁਹਾਨੂੰ ਮਾਰ ਪਈ ਫਿਰ? ਹਾਂਜੀ। ਵੇਖੋ ਜੀ ਕੀ ਖੂਬਸੂਰਤ ਹੈ ਸਾਡਾ ਪੰਜਾਬ। ਇੱਕ ਨੂੰ ਮਾਰ ਪਈਏ ਕਿ ਤੂੰ ਪੱਠੇ ਨਹੀਂ ਵੱਡੇ, ਦੂਜੇ ਨੂੰ ਮਾਰ ਪਈਏ ਕਿ ਤੂੰ ਮੱਝ ਨੂੰ ਪਾਣੀ ਨਹੀਂ ਪਿਆਇਆ, ਅਤੇ ਤੀਜੇ ਨੂੰ ਮਾਰ ਪਈਏ ਕਿ ਤੂੰ ਮੋਬਾਈਲ ਕਿਉਂ ਇਸਤੇਮਾਲ ਕਰਨਾ, ਤੇਰਾ ਮੋਬਾਈਲ ਇਸਤੇਮਾਲ ਕਰਨਾ ਨਹੀਂ ਬਣਦਾ। ਔਰ ਵਿਊਅਰਸ, ਰੀਅਲ ਮੇ ਇਹੀ ਹਮਾਰਾ ਕਲਚਰ ਹੈ, ਔਰ ਇਹੀ ਹਮਾਰਾ ਪੰਜਾਬ ਹੈ, ਇਹੀ ਪੰਜਾਬ ਕੀ ਸ਼ਾਨ ਹੈ। ਅਦਬ, ਇਹਤਰਾਮ, ਆਪਣਾ ਜਿੰਨਾ ਖਿਆਲ ਰੱਖਤੇ ਇਤਨਾ ਜਾਨਵਰੋਂ ਕਾ ਵੀ ਰੱਖਣਾ ਚਾਹੀਏ, ਕਿਉਂਕਿ ਪੰਜਾਬ ਕੀ ਖੂਬਸੂਰਤੀ ਇਸ ਮਾਲ ਡੰਗਰ ਕੇ ਸਾਥ ਹੈ, ਔਰ ਫਿਰ ਖੂਬਸੂਰਤ ਖੇਤ, ਇਨਕੇ ਸਾਥ ਪੰਜਾਬ ਕੀ ਖੂਬਸੂਰਤੀ ਹੈ। ਅਗਰ ਆਪ ਪੰਜਾਬ ਮੇ ਸੇ ਯੇ ਮਾਲ ਡੰਗਰ ਨਿਕਾਲ ਦੇਂਗੇ ਔਰ ਖੂਬਸੂਰਤ ਖੇਤ ਨਿਕਾਲ ਦੇਂਗੇ ਤੋ ਪੰਜਾਬ ਮੇ ਕੁਛ ਵੀ ਨਹੀਂ ਰਹੇਗਾ। ਇੰਜੀ ਹੈ ਨਾ? ਬੇਸ਼ੱਕ, ਇਸ ਤਰ੍ਹਾਂ ਹੀ ਹੈ। ਤੇ ਸਾਗ ਦਾ ਕੀ ਸਿਸਟਮ ਹੈ ਇੱਥੇ? ਸਾਗ ਖਾਂਦੇ ਹੋ? ਯੈਸ, ਬੜੀ ਵਾਰੀ ਜੀ ਖਾਂਦਾ। ਮਕਈ ਦੀ ਰੋਟੀ ਖਾਦੀ ਹੈ ਜੀ? ਦੇਸੀ ਘਿਓ ਖਾਦਾ ਜੀ? ਖਾਦਾ? ਹਾਂਜੀ। ਤੁਸੀਂ ਸੁਣਾਓ, ਤੁਸੀਂ ਵੀ ਖਾਦਾ? ਤੇਰੇ ਦੰਦ ਬੜੇ ਸੋਹਣੇ ਨੇ, ਹੈ
ਕੀ ਖਿਆਲ ਹੈ ਸਰ ਕੋਈ ਹੋਰ ਬੋਲੀ ਸਾਨੂੰ ਸੁਣਾਓ ਜ਼ਿਆ ਸਾਬਰੀ ਦੀ ਵੀ ਇੱਕ ਬੋਲੀ ਸੁਣਿਆ ਹੈ ਇਰਸ਼ਾਦ ਕਿ ਮਾੜੇ ਘਰ ਵਿੱਚ ਮੌਤ ਜਦ ਆਉਂਦੀ ਬਾਲਾਂ ਨੂੰ ਫਰੂਟ ਲੱਭਦਾ ਵਾਹ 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 ਮਾੜੇ ਘਰ ਵਿੱਚ ਮੌਤ ਜਦੋਂ ਆਉਂਦੀ ਤੇ ਬਾਲਾਂ ਨੂੰ ਫਰੂਟ ਲੱਭਦਾ ਇੱਕ ਵਾਰੀ ਦੁਬਾਰਾ ਇਰਸ਼ਾਦ ਸਰ ਇਰਸ਼ਾਦ ਕਿ ਮਾੜੇ ਘਰ ਵਿੱਚ ਮੌਤ ਜਦ ਆਉਂਦੀ ਬਾਲਾਂ ਨੂੰ ਫਰੂਟ ਲੱਭਦਾ ਵਾਹ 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 ਤਸੱਦਕ ਭੱਟੀ ਦੀ ਵੀ ਇੱਕ ਸ਼ਿਕਵਾ ਨੂੰ ਮਾਂ ਬੋਲੀ ਵਿਖਿਆ ਹੈ ਕਿ ਸਾਡੀ ਚਿੱਟੀ ਨੰਗੀ ਭੁੱਖ ਨਹੀਂ ਉਹ ਦਿਸਦੀ ਪੱਥਰਾਂ 'ਚ ਦੇਣ ਵਾਲੇ ਆ ਵਾਹ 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 ਕੀ ਬਾਤ ਹੈ ਕੀ ਬਾਤ ਹੈ ਇਰਸ਼ਾਦ ਦੁਬਾਰਾ ਸਰ ਦੁਬਾਰਾ ਕਿ ਸਾਡੀ ਚਿੱਟੀ ਨੰਗੀ ਭੁੱਖ ਨਹੀਂ ਉਹ ਦਿਸਦੀ ਪੱਥਰਾਂ 'ਚ ਦੇਣ ਵਾਲੇ ਆ ਵਾਹ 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 ਅਫਜ਼ਲ ਸਾਹਰ ਦੀ ਵੀ ਇੱਕ ਬੋਲੀ ਵਿਖਿਆ ਹੈ ਕਿ ਅਸਾ ਸੁਫਨੇ ਕਰਾਉਣੇ ਸਾਵੇ ਤੂੰ ਰੁੱਤ ਲੈ ਕੇ ਆ ਜਾ ਬਾਲਵਾ ਵਾਹ ਵਾਹ ਕੀ ਬਾਤ ਹੈ ਕੀ ਬਾਤ ਹੈ ਤਾਇਰਾ ਸਿਰਾ ਦੀ ਵੀ ਇੱਕ ਬੋਲੀ ਵਿਖਿਆ ਹੈ ਕਿ ਨੀ ਮੈਂ ਪੱਗ ਥੱਲੇ ਆ ਕੇ ਮਰ ਗਈ ਕਿਸੇ ਨੇ ਮੇਰੀ ਕੂਕ ਨਾ ਸੁਣੀ ਵਾਹ ਕੀ ਬਾਤ ਹੈ ਅਬਦੁਰਰਹਿਮਾਨ ਰਿਜ਼ਵਾਨ ਸਾਹਿਬ ਦੀ ਵੀ ਇੱਕ ਬੋਲੀ ਤੁਸੀਂ ਬੋਲਦੇ ਹੋ ਅਕਸਰ ਵੀ ਸੁਣਾ ਦੇ ਸਾਨੂੰ ਅਬਦੁਰਰਹਿਮਾਨ ਰਿਜ਼ਵਾਨ ਦੀ ਵੀ ਇੱਕ ਬੋਲੀ ਵਿਖਿਆ ਸੁਣਿਆ ਹੈ ਜੀ ਤੇਰੇ ਸ਼ਿਕਵੇ ਦਾ ਸੋਚਿਆ ਸੀ ਹਲੇ ਤੇ ਦੰਦਾ ਮੇਰੀ ਜੇਬ ਟੋਕ ਲਈ ਵਾਹ ਤੇਰੇ ਸ਼ਿਕਵੇ ਦਾ ਸੋਚਿਆ ਸੀ ਹਲੇ ਤੇ ਦੰਦਾ ਮੇਰੀ ਜੇਬ ਟੋਕ ਲਈ ਜੇਬ ਟੋਕ ਲਈ ਜੇਬ ਬੋਲਤੇ ਜ਼ਬਾਨ ਕੋ ਟੰਗ ਠੀਕ ਹੈ ਜੇਬ ਤੁਸੀਂ ਜੇਬ ਨਾ ਸੋਚਣਾ ਜੇਬ ਤੇ ਉਹਨਾਂ ਦੀ ਇੱਕ ਹੋਰ ਬੋਲੀ ਵਿਖਿਆ ਹੈ ਕਿ ਅੰਮਾ ਰੱਖਿਆ ਸੀ ਭਾਗ ਭਰੀ ਨਾ ਮੈਂ ਕੁੰਨੀ ਚਾੜੀ ਛਾਣ ਵੇਚ ਕੇ ਵਾਹ ਕੀ ਬਾਤ ਹੈ ਕੀ ਬਾਤ ਅੱਛਾ ਨੁਮਾਨ ਸਾਹਿਬ ਤੁਹਾਡੀ ਉਮਰ ਹੈ ਘੱਟ ਜੀ ਥੋੜੀ ਉਮਰ ਬੇਸ਼ੱਕ ਹੈ ਅਜੇ ਤੱਕ ਸ਼ੋਅ ਪਰ ਵੀ ਨਹੀਂ ਆਏ ਐਂ ਜੀ ਹੈ ਨਾ ਹਾਂਜੀ ਤੇ ਜ਼ਿੰਮੇਵਾਰੀ ਤੁਸੀਂ ਚੁੱਕ ਲਈ ਮੋਢਿਆਂ ਤੇ ਵੱਡੀ ਜੀ ਹੈ ਹਾਂਜੀ ਇੱਕ ਭਰਾ ਨੂੰ ਮਾਰ ਪਈਏ ਇਸ ਗੱਲ ਤੋਂ ਕਿ ਉਸ ਪੱਠੇ ਨਹੀਂ ਵੱਡੇ ਜੀ ਦੂਜੇ ਨੂੰ ਮਾਰ ਪਈਏ ਕਿ ਉਸ ਮੱਝ ਨੂੰ ਪਾਣੀ ਨਹੀਂ ਪਿਆਇਆ ਜੀ ਤੇ ਤੁਸੀਂ ਹੁਣ ਮੋਢੇ ਤੇ ਜ਼ਿੰਮੇਵਾਰੀ ਰੱਖ ਲਈਏ ਕਿ ਮੈਂ ਪੰਜਾਬੀ ਦਾ ਪ੍ਰਚਾਰ ਕਰਨਾ ਹੈ ਪੂਰੀ ਦੁਨੀਆ ਦੇ ਵਿੱਚ ਹਾਂਜੀ ਹਾਂਜੀ ਬੇਸ਼ੱਕ ਇਨਸ਼ਾਅੱਲਾ ਤੇ ਤੁਹਾਨੂੰ ਲੱਗਦਾ ਨਹੀਂ ਕਿ ਛੋਟੀ ਉਮਰ 'ਚ ਬੜੀ ਵੱਡੀ ਜ਼ਿੰਮੇਵਾਰੀ ਲੈ ਲਈ ਹਾਂਜੀ ਜੀ ਅਗਰ ਤੁਹਾਡੇ ਵਰਗੇ ਲੋਕ ਇੱਥੇ ਆ ਕੇ ਸਾਡਾ ਹੌਸਲਾ ਵਧਾਉਣਗੇ ਤੇ ਸਾਨੂੰ ਕੋਈ ਮਸਲਾ ਨਹੀਂ ਮੈਂ ਆਪਣੇ ਆਪ ਨੂੰ ਕਦੇ ਨਿੱਕਾ ਸਮਝਿਆ ਵਾਹ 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 ਨਵਾਨ ਸਾਹਿਬ ਮੈਂ ਇੱਕ ਨਾਂ ਲੈਣਾ ਕੋਈ ਵੀ ਜੀ ਤੇ ਤੁਸੀਂ ਉਹਦੇ ਬਾਰੇ 'ਚ ਕੋਈ ਵੀ ਪੰਜਾਬੀ ਦੀ ਇੱਕ ਲਾਈਨ ਕਹਿਣੀ ਹੈ ਨਵਾਜ਼ ਸ਼ਰੀਫ ਜ਼ਿੰਦਾਬਾਦ ਓਕੇ ਇਮਰਾਨ ਖਾਨ ਮੁਰਦਾਬਾਦ ਮੁਰਦਾਬਾਦ ਸ਼ਾਹਰੁਖ ਖਾਨ ਰੀਅਲ ਹੀਰੋ ਰੀਅਲ ਹੀਰੋ ਯੈਸ ਅਨਵਰ ਮਸੂਦ ਸਾਹਿਬ ਮਜ਼ਾਇਆ ਸ਼ਾਇਰ ਮਜ਼ਾਇਆ ਸ਼ਾਇਰ ਯੈਸ ਤੇ ਮਸੂਦ ਅਖਤਰ ਸਾਹਿਬ ਸ਼ਾਇਰ ਸ਼ਾਇਰ ਅੱਛਾ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਦੀ ਇਸ ਤਰ੍ਹਾਂ ਹੋਇਆ ਕਿ ਤੁਹਾਡੀ ਜੇਬ ਵਿੱਚ ਖਰਚੀ ਨਹੀਂ ਜੀ ਤੇ ਤੁਸੀਂ ਵਾਲਦ ਸਾਹਿਬ ਦੀ ਜੇਬ ਵਿੱਚੋਂ ਚੁੱਪ ਕਰਕੇ ਪੈਸੇ ਕੱਢ ਲਏ ਹੋਣ ਜੀ ਇਦਾਂ ਮੈਂ ਕਦੇ ਨਹੀਂ ਕੀਤਾ ਕਦੀ ਨਹੀਂ ਕੀਤਾ ਨਹੀਂ ਬਰਾਵਾਂ ਦੀ ਜੇਬ ਵਿੱਚੋਂ ਨਹੀਂ ਜੀ ਪੱਕੀ ਗੱਲ ਹੈ ਜੀ ਮਾਂ ਦੇ ਦੁਪੱਟੇ ਚੋਂ ਨਹੀਂ ਜੀ ਮੈਂ ਇਦਾਂ ਦਾ ਜੇ ਫ੍ਰਿਜ 'ਚ ਕੋਈ ਫਰੂਟ ਵੀ ਪਿਓ ਨਾ ਤਾਂ ਮੈਂ ਭੁੱਖਾ ਮਾਂ ਜਮਾ ਨਾਂਦੀ ਇਜਾਜ਼ਤ ਤੋਂ ਬਗੈਰ ਕਦੇ ਨਹੀਂ ਚਾਇਆ ਜੀ ਵੈਰੀ ਗੁੱਡ ਤੇ ਜ਼ਿੰਦਗੀ ਦੀ ਕੋਈ ਐਸੀ ਖੁਆਇਸ਼ ਹੈ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਮੇਰੀ ਇਹ ਖੁਆਇਸ਼ ਪੂਰੀ ਹੋ ਜਾਏ ਜ਼ਿੰਦਗੀ 'ਚ ਜੀ ਕੀ ਹੈ ਕੀ ਕਹਿ ਰਿਹਾ ਛੋਟਾ ਮੋਬਾਈਲ ਮੋਬਾਈਲ ਅੱਛਾ ਇਹ ਨਹੀਂ ਕਿ ਫਿਰ ਮਾਰ ਖਾਣ ਦਾ ਮੂਡ ਇਹਦਾ ਹੈ ਪਹਿਲਾ ਬੰਦਾ ਜਿਹੜਾ ਮਾਰ ਖਾ ਕੇ ਫਿਰ ਕੋਈ ਤਿਆਰੀ ਫੜ ਕੇ ਬੈਠਾ ਕਿ ਮੈਨੂੰ ਤੁਸੀਂ ਮਾਰੋ ਮੋਬਾਈਲ ਦੀ ਤੁਹਾਡੀ ਖੁਆਇਸ਼ ਹੈ ਵੇਖੋ ਜੇ ਤੁਹਾਡੇ ਵਾਲਦ ਸਾਹਿਬ ਨੇ ਤੁਹਾਨੂੰ ਇਸ ਚੀਜ਼ ਤੋਂ ਮਨਾ ਕੀਤਾ ਨਾ ਨਵਾਨ ਸਾਹਿਬ ਤੁਸੀਂ ਕੰਮ ਵਾਲੀ ਪਾਸੇ ਤਵੱਜੋ ਦਿਓ ਤੁਹਾਡੇ ਵੱਲ ਬੜੇ ਮੋਬਾਈਲ ਆਉਣੇ ਨੇ ਵੀਅਰਸ ਆਪਣਾ ਪੰਜਾਬ ਹਮਾਰਾ ਪੰਜਾਬ ਸਬਕਾ ਪੰਜਾਬ ਚੜ੍ਹਦਾ ਪੰਜਾਬ ਲਹਿੰਦਾ ਪੰਜਾਬ ਲੋਕ ਕਹਿੰਦੇ ਨੇ ਕਿ 47 ਆਇਆ ਸਾਨੂੰ ਆਜ਼ਾਦੀ ਲੱਭੀ ਅਤੇ ਪੰਜਾਬੀ ਕਹਿੰਦੇ ਨੇ ਕਿ ਅਸੀਂ ਮਰ ਗਏ ਅਤੇ ਮੈਂ ਤਾਂ ਸਿਰਫ ਇੰਨਾ ਹੀ ਕਹਾਂਗਾ ਕਿ ਜੇ ਇੰਨਾ ਖੂਬਸੂਰਤ ਟੈਲੈਂਟ ਸਾਡੇ ਪੰਜਾਬ ਵਿੱਚ ਮੌਜੂਦ ਹੈ ਖਾਸ ਤੌਰ 'ਤੇ ਲੁਗਤ ਅਤੇ ਪੰਜਾਬੀ ਦੇ ਲਈ ਅਤੇ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਐਸੇ ਬੱਚਿਆਂ ਵਾਸਤੇ ਜਿਨ੍ਹਾਂ ਦੇ ਵਿੱਚ ਇੰਨਾ ਪੋਟੈਂਸ਼ਲ ਹੈ ਇੰਨੀ ਐਨਰਜੀ ਹੈ ਕੁਝ ਕਰਨਾ ਚਾਹੁੰਦੇ ਨੇ ਜ਼ਿੰਦਗੀ 'ਚ ਇੱਕ ਬੈਕਵਰਡ ਏਰੀਏ ਦੇ ਵਿੱਚ ਰਹਿ ਕੇ ਵੀ ਪੰਜਾਬੀ ਦਾ ਪ੍ਰਚਾਰ ਕਰ ਰਹੇ ਨੇ ਆਪਣੇ ਅੰਦਰ ਇੱਕ ਜਜ਼ਬਾ ਲੈ ਕੇ ਫਿਰ ਰਹੇ ਨੇ ਕਿ ਜੇ ਸਾਡੇ ਵੱਲ ਥੋੜ੍ਹੀ ਜਿਹੀ ਵੀ ਨਜ਼ਰ ਆਸਾਨੀ ਹੋ ਜਾਏ ਲੋਕ ਸਾਡੇ ਵੱਲ ਆਉਂਦੇ ਰਹਿਣ ਅਤੇ ਅਸੀਂ ਇਹ ਜ਼ਿੰਮੇਦਾਰੀ ਨੂੰ ਕਦੀ ਵੀ ਆਪਣੇ ਉੱਤੇ ਹਾਵੀ ਜਾਂ ਹੈਵੀ ਨਹੀਂ ਹੋਣ ਦੇਵਾਂਗੇ ਨੁਮਾਨ ਸਲੀਮ ਸਾਹਿਬ ਕੋਈ ਤੁਸੀਂ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਜੀ ਦੱਸੋ ਜੀ ਮੇਰਾ ਇਹੀ ਸੁਨੇਹਾ ਹੈ ਕਿ ਮਾਂ ਬੋਲੀ ਨੂੰ ਨਾ ਭੁੱਲੋ ਅਤੇ ਆਪਣੀ ਪੰਜਾਬੀ ਮਾਂ ਬੋਲੀ ਨੂੰ ਯਾਦ ਕਰੋ ਬਸ ਬਸ ਬਹੁਤ ਜ਼ਬਰਦਸਤ ਮਾਂ ਬੋਲੀ ਨੂੰ ਨਾ ਭੁੱਲੋ ਮਾਂ ਬੋਲੀ ਦੇ ਨਾਲ ਇਨਸਾਫ ਕਰੋ ਜੀ ਅਤੇ ਇਨਸਾਫ ਹੋਣਾ ਵੀ ਚਾਹੀਦਾ ਹੈ ਵੀਅਰਸ ਅੱਜ ਦਾ ਸਾਡਾ ਸਾਰਾ ਇੰਟਰਵਿਊ ਸੀ ਪੰਜਾਬੀ ਦੇ ਵਿੱਚ
क्योंकि असं अपने पंजाब बैठे हाँ तो पंजाब जो बंदा आंदा है तो पंजाबी ना बोले तो फिर मज़ा भी नहीं आता। तो थानू दसना कि अज्ज का इंटरव्यू थानू कैसा लगा। साडे नाल जनाब नुमान सलीम साहब मौजूद ने, छोटे शहर बड़ी पोटेंशियल एनर्जी नाल लगे वध रहे हैं। इन्हां दे नाल दो हमनवा ने, इन्हां दे भरा, एक नू मार पई पट्ठे ना वड्डन की वजह तो, दूजे नू मार पई मझ नू पानी ना पियाण की वजह तो। यह तिने भरा साडी दुआ है कि बहुत जल्दी अगे वधन, दिन दुगनी रात चुगनी तरक्की करन। तो तुहाडे कमेंट सानू दसणगे कि असी दोबारा नुमान सलीम साहब कोल कदों हाज़र होईए। उस वेले तक साढ़े चैनल में लाइक करो, सबसक्राइब करो, शेयर करो, ट्विटर इंस्टाग्राम से फेसबुक से सानू फॉलो करो। तो अपने होस्ट, अपने दोस्त, अपने मेज़बान इजाज़त दो। अल्लाह पाक सब दा हामी नासिर होवे। अल्लाह नेगेबान।